वेद लोक सुनियो सब दर्शन पायो आप निरंजन है गुरु नानक तारक मूर्त है जग आयो लोक सुनियो पर लोक सुनियो वेद लोक सुनियो सब दर्शन पायो संगत पार उतारन कौ गुरु नानक साहिब पंथ चलायो वाहे गुरु गुरु नानक साहिब तारक मूर्त है जग आयो जिसमें अमृत ज्ञान है पौड़ी सरवण की है
इस पौड़ी का मुख विषय नाम की महानता है। जो भी गुरमुख प्यारा नाम ना जुड़ गया, क्योंकि आप पढ़ते नाम तुल कश अवर आए, ये भी आप पढ़ते आसदान गजदान सेजा नारी भूदान ऐसा दान नित नित्य कीजे। अस तो भाव है घोड़िया का दान करना, काई का अर्थ है हाथी दान करने, और इथों तक धन के ठेकेदार ने साडे समाज च कृतियां बनाईया सन कि औरत नूं मंजे ते बिठा करके दान कर देना, जिहड़ा आपां पढ़दे ना सेजा नारी भूम दान। सेजा नारी तों भाव है कि अपनी औरत नूं इक सोहणे पलंग ते बिठा के सनेह पलंग ते दान कर देना। मैं तकरीबन इस गल से जोर देता रहा है, समय नाल आपां रंग बदलते हैं पर तत् नहीं बदलते। साडे समाज च एक नवा रवाज चलिया है अरदास पेश, मैं खुद ग्रंथी हाँ पर मैं जाति तौर से बिल्कुल ये एक परसेंट भी आ कुछ नहीं। हाँ मैं ग्रंथी, उसका कारण यह है जिस बंदे को हजार का नोट होगा वो साढ़े हाथों में नोट दे के अरदास ला लेगा तो गरीब की अरदास कौन करेगा। बड़ा एक चंद्रा रवाज चलिया है कि जो कोई ग्रंथी सिंह अरदास करता ना तो परिवार वाले मैंबर के मन में यह ख्याल है कि जे असी हजार का परसों का नोट ना ना टंगिया तो शायद अरदास राह रह जाए। बहुत रवाज है, कोई सौ रखता है, कोई हजार रखता है, क्योंकि करंसी हम डाउन होगी ना, इस करके पंजाब वाला कम नहीं चलता। अभी समझते कि जिन्ना चर पार्सल से टिकटा पूरिया ना लगिया तो कितने राह में पार्सल गुम ना हो जाए। मैं एक लक्ष गया कि मैं खुद ग्रंथी हाँ, साड़ी रोजी रोटी है, मालक भागो तो हो सकता भी 5,000 भी दे दे, लालो को पैसे नहीं, लालो की रास कौन करेगा। साडा कर्म केवल ते केवल अरदास करना है गुरु के संग हो गए। मेरी यह भी जातिरा का भाव हों भी जरूरी नहीं भी हो गए, मेरी जाति रहे भी जो तुसा अरदास करते सानू हजार का नोट करता ते साडा ख्याल गुरु वाले पासे वालों हटके ते हजार के नोट में हो जाना। ते जे मेरा मन खुद गुरु नाल जुड़िया नहीं ते मेरी अरदास का की फर्क पड़ेगा, अरदास किवें कबूल होगी। ये भी एक मेरी निजी राय है। एक होर काम चलिया जे जिन्ना अरदास के मौके से बंदा पहली अरदास तक प्रमाणित है बहुत ठीक है। एक अरदास दिन असी कलाण शुरू की, कलाण यह मरासी कर देते सन, यह ग्रंथियां का कम कलाण करना नहीं, मरदासी ग्रंथी विलीन है, कल्याण कलाण मंगते करते विलीन कलाण नहीं करते। लेकिन एक बहुत वड्डी कृति है वधदी जा रही है, असी अरदास तो मगरों कराण शुरू करते हैं। ये बीबी कनेडा तो आई, ये तीन काके ने, दो काकिया ने, छोटी स्कूले पढ़ती है, एक धूड़े च है, इन्हें कुकड़ रखे तो कुकड़ा दे आपे ठीक रहे। अरदास है कहदी अरदास है, असी केवल ते केवल गुरु को यो मंगिए जां तू मेरे वल है ता क्या मुश्किल। असें केवल ते केवल मंगिए बिन तधोर जे मंगना सिर दुख के दुख दे नाम संतोखिया, नाल नाम दे नाल संतोख दे पदार्थ मगर मगर उतरे मन की भुख
ਗੁਰ ਬਣ ਤਿਨ ਹਰਿਆ ਕੀਤਿਆ ਨਾਨਕ ਮਨੁੱਖ ਉਹ ਭਰਿਆ। ਗੁਰੂ ਨਾਨਕ ਦੀ ਨਿਗਾਹ ਦੇ ਨਾਲ ਜੇ ਕੌੜਾ ਰੇਠਾ ਬੈਠਾ ਹੋ ਗਿਆ, ਜੇ ਕਿੱਲੇ ਰਲ ਗੁਰੂ ਨੇ ਘੋੜੇ ਵਧੇ ਤੇ ਕਿੱਲੇ ਹਰੇ ਹੋ ਗਏ ਤੇ ਭਲਾ ਤੂੰ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਸਾਹਮਣੇ ਰਹਿ ਕੇ ਸੁੱਕਾ ਰਹਿ ਜਾਏਗਾ, ਹਰਿਆ ਹੋ ਜਾਏਗਾ। ਇਸ ਕਰਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਸਨਮੁਖ ਹੋ ਕੇ ਨਾਮ ਦੀ ਯਾਤਨਾ ਕਰੀਏ, ਕਿਉਂਕਿ ਪੌੜੀ ਨਾਮ ਦੀ ਮਹਾਨਤਾ ਦੀ ਦੇ ਵਿੱਚੋਂ ਗੱਲ ਆ ਗਈ। ਆਸ ਦਾਨ ਗਾਜ ਦਾਨ ਸੇਜਾ ਨਾਰੀ ਭੂਮ ਦਾਨ ਐਸਾ ਦਾਨ ਨਿਤ ਨਿਤ ਕੀਜੇ, ਰਾਮ ਨਮਸਰ ਤਉ ਨ ਪੂਜੈ। ਵਾਤਾਵਰਨ ਚੰਗਾ ਹੋਵੇ, ਮੈਂ ਕੱਲ ਵੀ ਸ਼ਾਇਦ ਜ਼ਿਕਰ ਕੀਤਾ ਸੀ ਪੰਡਿਤ ਨਹਿਰੂ ਦਾ ਹਵਾਲਾ ਦੇ ਕੇ, ਵਾਤਾਵਰਨ ਚੰਗਾ ਹੋਵੇ, ਵਾਤਾਵਰਨ ਮਾੜਾ ਹੋਵੇ ਮਨੁੱਖੀ ਬਣ ਤੇ ਪ੍ਰਭਾਵ ਪਾਉਂਦਾ ਹੈ। ਇਹ ਵੱਖਰੀ ਗੱਲ ਹੈ ਕਿ ਕਿਸੇ ਤੇ ਜਲਦੀ ਪਵੇਗਾ, ਕਿਸੇ ਤੇ ਦੇਰੀ ਨਾਲ ਪਵੇਗਾ, ਪ੍ਰਭਾਵ ਪੈਂਦਾ ਹੈ। ਔਰ ਇਹ ਪ੍ਰਭਾਵ ਇੱਥੋਂ ਤੱਕ ਕਿ ਸਾਡੀ ਕੌਮ ਦੇ ਮਹਾਨ ਰਾਜੇ ਰਣਜੀਤ ਸਿੰਘ ਦੇ ਵੀ ਪਿਆ, ਅਸੀਂ ਉਸ ਗੁਰਮੁਖ ਦਾ ਧੰਨਵਾਦ ਕਰਦੇ ਹਾਂ ਜਿਹਨੇ ਗੁਰਦੁਆਰੇ ਸਾਹਿਬਾਨਾਂ ਦੇ ਨਾਮ ਤੇ ਜਾਇਦਾਦ ਲਾਈ, ਜਿਹਨੀ ਕੋਲ ਸੋਝੀ ਸੀ ਉਹਨੇ ਗੁਰੂ ਘਰ ਦੀ ਸੇਵਾ ਕੀਤੀ। ਪਰ ਕ੍ਰਿਤੀਆਂ ਬੜੀਆਂ ਪ੍ਰਚਲਿਤ ਹੋਈਆਂ ਨੇ। ਇਹ ਪੰਜਾਬੀ ਦੀ ਕਾਵ ਤੇ ਗੁਰਬਾਣੀ ਦੀ ਪੰਕਤੀ ਦੀ ਤਪੋ ਰਾਜ ਤੇ ਰਾਜੋ ਨਰਕ ਇਹ ਪ੍ਰਚਲਿਤ ਰਵਾਇਤ ਹੈ, ਪਰ ਲਿਖਤ ਨਹੀਂ। ਬੰਦਾ ਕੋ ਤੰਗ ਕਰਦਾ ਤੇ ਰਾਜ ਮਿਲਦਾ ਹੈ, ਤੇ ਰਾਜ ਦੇ ਮੌਕੇ ਤੇ ਮਨੁੱਖ ਸਿਧਾਂਤਾਂ ਨੂੰ ਤਰਾਂਜਲੀ ਦੇ ਦਿੰਦਾ, ਜਿਵੇਂ ਆਪਾਂ ਅੱਜ ਕੱਲ੍ਹ ਨੀਲੀ ਪੱਗ ਬੰਨ ਕੇ ਤੇ ਮੰਦਰ ਤੋਂ ਤਿਰਕ ਲਾਉਣ ਚਲੇ ਜਾਂਦੇ ਹਾਂ। ਜੇ ਕਿਸੇ ਨੇ ਜਾਗਾ ਕੀਤਾ ਤੇ ਆਪਾਂ ਅੱਗੇ ਨੇ ਵੀ ਅੱਗੇ ਹੋ ਕੇ ਮੱਥਾ ਟੇਕ ਕੇ ਨਾਲੇ ਫੋਟੋ ਦੇਵਾਂਗੇ, ਭੜਕੇ ਦਾ ਚਾਰ ਵੋਟਾਂ ਬਣ ਜਾਣਗੀਆਂ ਨਾ। ਇਹ ਨਹੀਂ, ਨਿਸ਼ਾਨਾ ਇਹ ਚਾਹੀਦਾ ਹੈ, ਮੇਰਾ ਰੁੱਸੇ ਨਾਲ ਕਲਗੀਆਂ ਵਾਲਾ ਜਾਗ ਭਾਵੇਂ ਸਾਰਾ ਰੁੱਸ ਜਾਏ, ਇਹ ਨਿਸ਼ਾਨਾ ਚਾਹੀਦਾ ਹੈ। ਮਹਾਰਾਜੇ ਰਣਜੀਤ ਸਿੰਘ ਤੇ ਪ੍ਰਭਾਵ ਪਿਆ ਔਰ ਉਹਨੇ ਇੱਥੋਂ ਤੱਕ ਲਿਖਿਆ ਕਿ ਆਪਣੇ ਜਿਹੜੇ ਧਰਮ ਦੇ ਠੇਕੇਦਾਰ ਸਨ ਉਹਨਾਂ ਨੇ ਉਹਦੇ ਤੇ ਪ੍ਰਭਾਵ ਪਾਇਆ, ਉਹਨੇ ਇੱਕ ਵਧੀਆ ਪੜਤ ਪੜਾ ਕੇ ਤੇ ਰਾਣੀ ਜਿੱਤ ਕੌਰ ਨੂੰ ਬਿਠਾ ਦਿੱਤਾ ਦਾਨ ਕਰਨ ਲਈ, ਕਿ ਜੇ ਤੂੰ ਹੁਣ ਦਾਨ ਕਰੇਗਾ ਤੈਨੂੰ ਹੋਰ ਮਿਲੇਗਾ। ਜਿਵੇਂ ਇਹ ਪ੍ਰਚਲਿਤ ਤੇ ਮੈਂ ਕੁਰਾਨ ਪੜ੍ਹਿਆ, ਦਹਿ ਦੁਨੀਆਂ ਦੇ ਸੱਤਰ ਆਖਰ ਬੱਤਰ ਹੋਣਾ, ਜਿਵੇਂ ਆਪਣੇ ਕਲਮ ਚ ਬੜਾ ਪ੍ਰਚਲਿਤ ਹੋਇਆ ਕਿ ਬਾਪੂ ਦੇ ਬੇਬੇ ਦਾ ਦੁਸਹਿਰਾ ਤੇ ਚੇਚੇ ਤੌਰ ਤੇ ਵੱਡੀ ਫੋਟੋ ਬਣਾ ਕੇ ਲਿਖਾ ਲਿਆ ਸਵਰਗਵਾਸੀ ਫਲਾਣਾ ਸਿੰਘ, ਬੇਬੇ ਦਾ ਨਾਂ ਹੋਵੇਗਾ ਚਾਹੇ ਬਾਪੂ ਦਾ ਹੋਵੇਗਾ, ਤੇ ਦੁਸਹਿਰੇ ਦੇ ਮੌਕੇ ਤੇ ਚੇਚੇ ਤੌਰ ਤੇ ਫੋਟੋ ਅੱਗੇ ਰੱਖਦੇ ਕਿ ਜਿੰਨੇ ਵੀ ਬੰਦੇ ਆਏ ਨੇ ਉਹਨਾਂ ਨੂੰ ਪਕੌੜੇ ਵੀ ਮਿਲਣਗੇ, ਗੁਲਾਬ ਜਾਮਨ ਵੀ ਮਿਲਣਗੇ, ਲੇਕਿਨ ਗੁਰੂ ਨੂੰ ਮੱਥਾ ਬੰਨ੍ਹ ਪਹਿਲਾਂ ਬੇਬੇ ਦੇ ਬਾਪੂ ਨੂੰ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਵੀ ਫੋਟੋ ਰੱਖਣੀ ਮਹਾਨ ਵਜਰ ਭਾਵ ਹੈ। ਅਸੀਂ ਸ਼ਬਦ ਦੇ ਪੁਜਾਰੀ ਹਾਂ, ਫੋਟੋ ਦੇ ਨਹੀਂ। ਇੱਥੋਂ ਤੱਕ ਗੁਰੂ ਦੀ ਤਸਵੀਰ ਅੱਗੇ ਨਹੀਂ ਮੱਥਾ ਟੇਕਣਾ ਪਰਾ ਹੈ, ਤਸਵੀਰ ਨਕਲੀ ਹੈ। ਕਦੇ ਸਾਨੂੰ ਜਵਾਨੀ ਸੀ, ਕਦੇ ਪ੍ਰੌਢਿਆ ਅਵਸਥਾ ਆਈ ਤੇ ਕਦੇ ਮੌਤ ਆ ਗਈ। ਜਿਹੜੀ ਖੁਦ ਬਦਲਦੀ ਉਹਨੂੰ ਮੱਥਾ ਕਰਾ। ਆਪਾਂ ਕਦੇ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਜਵਾਨੀ ਦੀ ਲਿਖੀ ਅੱਜ ਤੱਕ ਕਿ ਉਹਨਾਂ ਦੀ ਜਵਾਨੀ ਆਈ, ਬੁਢਾਪਾ ਹੀ ਆਇਆ। ਜਿਹੜੀ ਕੇਵਲ ਕਪੂਰ ਕਲਪਨਾ ਹੈ ਉਹਨੂੰ ਮੱਥਾ ਟੇਕਣ ਦਾ ਕੋਈ ਮਕਸਦ ਨਹੀਂ। ਤੇ ਲਿਖਿਆ ਹੁੰਦਾ ਸਵਰਗਵਾਸੀ ਬੇਬੇ, ਸਵਰਗਵਾਸੀ ਬਾਪੂ ਜੋ ਵੀ ਹੋਣਗੇ,
मैं इहदे बारे इह कहिंदा ना कि वाकया ठीक लिखिआ कि उह बापू नूं पीण दी आदत है ते सचखंड च पीण दा प्रबंध है नहीं, क्योंकि स्वर्ग च इत्थे तां मिलदी है संतरिआं दी छिलां दी शराब, उत्थे मिलनी प्योर अंगूरां दी ते बापू दी सेहत बढ़ जाएगी। स्वर्गां दे विच अंगूरां दी शराब मिलदी है और उत्थे सतारां सतारां हूरां मिलदीआं ने। गुरमुख भी गुरमत नाल गल मेल नहीं खाते। गुरमत कहती निज नारी के साथ नियुत मनित बड़े जो, पर नारी की सेज और सपन सुपने हो ना जियो। गुरमत कहती एका नारी चदी होए, पर नारी की पैर बखाने उथे एक दी गल नहीं, सतारा सतारा की गल है। किहो जिहा तप है, किहो जिही बात है। महाराजा रणजीत सिंह ने राणी जिंद कौर नूं बिठाया ते लोकां विच चर्चा चली कि तेरी मत मारी थी रणजीत सिंह, कहिंदा मैं वैदा कर बैठा। वो धर्म दे ठेकेदार कहण लगे कोई गल नहीं, आपां विचला राह कढ़ने, विचला राह कहिड़ा कि तू राणी दा ते पणगे दा मुल पवा के सानू दे दे, ते पणगा ते राणी घर रख ला, ते विचला राह आपां सारे कढ़ दे। तरन तार साहब मजन चढ़ाउण दा बड़ा रवाज है, बड़ी चंगी गल है। हुण अजकल मझां दा रेट बड़ा ज्यादा है, 50,000 की मझ, 70,000 की मझ, ट्राली ते लदली लुहाड़िया, तेल लाया, लाल रंग दा लस्सा पा दिता ते नाल मित्र दोस्त लै लै कि आपां तरन तार साहब ये झूठी चढ़ाउणी है। पशु बचते नहीं सन, गुरु ने कृपा की 10 झूठियां हो गई, एक चढ़ाउणी है। वह कहिंदे कि गुरु अर्जन देव सच्चे पातशाह फिर ये डंगरां नूं पसे किवें पाउणगे, आपां मुल पवा लईए। नाल दे बंदे गए ते कहिंदे कि इउं करो कि है तां झूठी, 3,000 दी ते उह कर 4,400 रुपया गोल्ड च पा दे ते झूठी लै चलीए। 70,000 दी मझ, 4,400 पाया गोल्ड, गोल्ड पे ते मुड़ के मझ अपनी दी अपनी। ते कहिंदे गुरु अर्जन देव सच्चे पातशाह तेनू केड़ा घाटा, तेनू मन्ना ही सीगा कि अपनी नीति अज कर। महाराजे रणजीत सिंह धर्म के ठेकेदार ने आख्या जिवे आ जोशी ने ना, ते कहणगे कि तुहाडे हथों हाथ ही निकलदा है। वह कहिंदे जी हाथ ते बड़ा महंगा, कहिंदा कट्टे का मुल पवा के सानू दे दिओ ते दिंदे आपां, तुहानू साडे ते कृपा करो। उत्थे लिखा संत कुंवर सिंह होए ने, कहते बाबा को मुल पा लो, तो उन्होंने संतान ने 20 रुपये राणी जिंद कौर का मुल पाया, 20 रुपये कुल। राणी जिंद कौर ने इतराज किया कि बाबा जी तुसी मेरी बड़ी खनील की है, मैं महाराज रणजीत सिंह की पट राणी, जो मेरा आनंद कार्ज होया तो मेरी इन डौड़े उपर को हीरा बता, तो मेरी 20 रुपये मुल। संत बाबा कुंवर सिंह कहन लगे धीए ये भी तेरा माण कीता की जान के, जे सच पुछे ना इस गंदी चमड़ी का कीमत एक पैसा भी नहीं, एक पैसा भी नहीं। असी पढ़ते हाँ गुरु पंचम पातशाह दी पावन पवित्र पंक्तियां, दिष्टा अस्त रक्त परेटे जाम, इस उपरले रखो गुमार। बंदिया बड़ा मान करदा तू अपने चमड़े ते, पर कदे अपना मूल पछाणिया कर। दिष्टा कहिंदे ने गंदगी नूं, अस दा अर्थ हुंदा हड्डियां, रग दा अर्थ है खून, चाम दा भाव है चमड़ा। गुरु पंचम पातशाह कहिंदे चमड़े दी चादर दे विच गंदगी खून ते हड्डियां नहीं, हुण तेरे कोल है वी की। गुरु के बोल ले इस पावन पौड़ी दे विच राजे जनक दा हवाला दे के भाई साहब भाई गुरदास ने नाम की महिमा दा जिक्र किया कि नाम किड्डा तबाह है, नाम की करदा है, नाम जपना क्यों जरूरी है, उस पक्ष नूं क्योंकि
हरिमंदर साहब की जो मर्यादा इस गल की खुशी है कि इतने जिनी भी मर्यादा आप दरबार साहब की मर्यादा मुताबिक करते हैं ये इस गल का मैं महापुरुषों गुरमुखों जो प्रबंधक ने उन्होंने बधाई देना है कि उस तरह दरबार साहब की मर्यादा के मुताबिक कीर्तन नहीं तो कीर्तन की आप धजियां डाक के माफ करना कीर्तन की बड़ी बेदबी करते आप एक नवा ट्रेंड चलिया जे आ मोबाइल का भला हो काम बड़े चंगे चंगे कर लग पे है कि शब्द कंट करने की लड़ ही कोई नहीं मोबाइल भी शब्द पढ़ लो तो ना ही उंगल मार के शब्द कटी जाओ कीर्तन करी जाओ दिमाग से बहुत कम पाना बड़ा कम चलिया तो जे कि मोबाइल के राय शब्द ना निकले तो मुझे सागियां सरों लग पे ना वो सागियां जानते तो ना कीर्तन जानते हैं डग टो महकमा मैं निम्रता साहब तुम जिन्हें आए हो बेनती करा कि जो दरबार साहब की मर्यादा रोल कीर्तन सुनिया करो रागा विच गुरु की बाणी रागा विच है लेकिन एक बड़ा निकम्मा रवाज साडे च वधदा जा रहा है एक शब्द की पंक्ति पढ़ ली तो मुड़के दास कनेडा गया सी ओए अमरीका साल अमरीका जाना है संगत बड़िया चौंदियां ते नसदा कि इन्होंने इतने आया कि रहो इतने कनेडा ही रहो की लेना अपनी कथा करना दो उधर दी सुनाइया दो उधर दी सुनाइया कीर्तन एक निर्मोल अमर दिया पुटा जो अमृत है ना अमृत नूं छड के ते केवल कच्ची लस्सी पीण नाल बात नहीं बनदी कथा करन वाले नूं आखे तूं गुरमुखा तूं कथा सुना ते कीर्तन वाले नूं आखे तूं कीर्तन कर जिहड़ा रागा दे आधार ते है रागा दे आधार ते ये बहुत नवा नवा रवाज आ रहा है एक शब्द लैके पौड़ा कनेडा गाँव गल करी गए आया सी दास दास गया सी पता नहीं कि कुछ पहला दास ने गुरु साढ़े से कृपा करे रोल कीर्तन जुड़ो जो रागा मुताबक है और मन मन खदशा है कि जे आप रागिया की कदर ना की थी, हो सकता रागा ना दूर हो जाए क्योंकि आप पिंड जेड़ा रोल रागा च कीर्तन करता उसकी कदर नहीं करते इन्हें की गाँवे ने जे आप अपने मूल टुट गए जेड़ा फल फुल मूल टुट जो बजा जाता है वो मर जाता है साडा मूल साडा मुढ रोल गुरु की बाणी का कीर्तन है निर्वाण कीर्तन गावो करते का निमक सिमरत जित छुटे दुनिया की बाणा तो उभर उठ के कीर्त करते का किया जाए बंदिया का नहीं असि कथा से कीर्तन करते हैं मेरी भैन जी 50 रुपये अरदास करते हैं मेरे भाइया जी 100 दमड़ा अरदास करते हैं गुरु बरकता पाए क्यों क्यों ना बरकता पा देगा तेरा काजू पूरा हो गया कर रहे हैं कीर्तन ते नाल कुंटम चल गई कुंटम किन्ने दिते ते किन्ने लाए ने कीर्तन करते हैं करते हैं बंदे नूं आपा भुल गया सुध की ना सुध रही बुद्ध की ना बुद्ध रही मत की ना मत है मैं एक भाई साहब भाई गुरदास जी के जीवन के विचों आम कथा विच वाला देता है उन्होंने एक आशका की पौड़ी लिखी आशका की सोट बीजा गावियो सुगड़ा गाती रांझा हीर बखाणियो प्रेम प्राती सोनी नहीं बालू मैं तरदी राती सोट बीजा गावियो सुगड़ा गाती मेरे मन ने भाई साहब की इस पौड़ी की शंका किया भाई साहब इश्क हकीकी दे लखाई इन्हां इश्क मजाजी के बंदे का जिक्र कर दिता लेकिन सियाणी की हर गल च कुराज है मैनू बहुत कुछ लगा लंबा बताप साझा कर हीर अपने प्यारे रांझे वास्ते रोटी लेके चली एक पिंड का धार्मिक बजुर्ग नमाज पढ़ रहा है मुसलमाना च बहुत चंगा गुण है वो नमाज पढ़ते गल नहीं करते आप करते हैं उन्होंने अगू को लंघ जाए तो कहते नमाज कजा होगी कजा तो भाव नमाज भंग होगी
ਉਹ ਬੀਬੀ ਅੱਗੋਂ ਦੀ ਲੰਘੀ ਤੇ ਉਹਨੇ ਚਪੇੜ ਕੱਢ ਮਾਰੀ, ਨਮਾਜ਼ ਭੁੱਲ ਗਈ। ਉਹ ਰੋਟੀ ਦੇ ਕੇ ਮੁੜੀ ਤੇ ਕਾਜੀ ਦੀ ਨਮਾਜ਼ ਪੂਰੀ ਹੋਈ ਤੇ ਕਹਿਣ ਲੱਗਾ ਕਿ ਮੈਂ ਜਜ਼ਬਾਤੀ ਹੋ ਗਿਆ ਸਾਂ, ਮੇਰੀ ਅਕਲ ਤੇ ਪਰਦਾ ਪੈ ਗਿਆ, ਤੂੰ ਮੇਰੀ ਧੀ ਰਾਣੀ, ਮੈਂ ਤੈਨੂੰ ਚਪੇੜ ਮਾਰੀ ਹੈ। ਤੂੰ ਜਾ ਕੇ ਆਪਣੇ ਪਿਤਾ ਚੁਰਕ ਨੂੰ ਦੱਸੀ ਨਾ, ਉਹ ਨਾਰਾਜ਼ ਹੋ ਗਿਆ ਮੇਰੇ ਨਾਲ ਕਿ ਤੂੰ ਮੇਰੀ ਨੌਜਵਾਨ ਲੜਕੀ ਨੂੰ ਚਪੇੜ ਕਿਉਂ ਮਾਰੀ। ਹੀਰ ਹੋ ਗਈ, ਕਿਉਂ? ਜਦੋਂ ਹੀਰ ਹੋਈ ਤੇ ਕਾਜੀ ਨੇ ਆਖਿਆ ਕਿ ਧੀਏ ਰਾਣੀ ਹੈ, ਮੈਂ ਤਾਂ ਤੈਨੂੰ ਚਪੇੜ ਮਾਰੀ, ਉਦੋਂ ਤੂੰ ਗੁੱਸਾ ਨਹੀਂ ਕੀਤਾ ਤੇ ਹੁਣ ਬਿਨਾਂ ਵਜੋਂ ਤੂੰ ਮੈਨੂੰ ਮਾਫ਼ੀ ਮੰਗੀ ਤੇ ਤੂੰ ਪਹਿਲਾਂ ਤੇ ਮੁਆਫ਼ੀ ਦੇ ਮੌਕੇ ਰੋਕਦਾ ਕੰਮ। ਉਹ ਕਹਿੰਦੀ ਤਾਇਆ ਜੀ, ਮੈਂ ਤੁਹਾਡੀ ਅੰਤਰੀਮ ਅਵਸਥਾ ਤੇ ਰੋਈ ਆ, ਤੁਸੀਂ ਅੱਲਾ ਨਾਲ ਜੁੜੇ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਅੱਗੋਂ ਦੀ ਕੌਣ ਲੰਘਿਆ? ਮੇਰਾ ਹੱਡ ਮਾਸ ਤੇ ਬੜੇ ਹੋਏ ਮਨੁੱਖ ਨਾਲ ਪ੍ਰੇਮ ਹੈ ਤੇ ਸਾਰ ਜਾਣੇ ਜੀ, ਮੈਨੂੰ ਚਪੇੜਾਂ ਦਾ ਪਤਾ ਨਹੀਂ ਲੱਗਾ, ਤੁਸੀਂ ਦੱਸਿਆ ਮੈਨੂੰ ਰੋਣ ਤੁਹਾਡੀ ਅਵਸਥਾ ਤੇ ਆਇਆ। ਮੇਰਾ ਹੱਡ ਚਮ ਮਾਸ ਦਾ ਬਣਿਆ ਹੋਇਆ ਬੰਦਾ ਉਹਦੇ ਨਾਲ ਪ੍ਰੇਮ ਹੈ ਤੇ ਮੈਨੂੰ ਤੁਹਾਡੀਆਂ ਚਪੇੜਾਂ ਦਾ ਪਤਾ ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਉਹਦੀ ਕੌਣ ਲੰਘਿਆ? ਔਰ ਉਸ ਬਜ਼ੁਰਗ ਨੇ ਹੀਰ ਕੋਲੋਂ ਦੁਬਾਰਾ ਮਾਫ਼ੀ ਮੰਗੀ। ਭਾਵ ਕਿ ਬਾਣੀ ਪੜ੍ਹਦਿਆਂ ਗੁਰਦੁਆਰੇ ਆਉਂਦਿਆਂ ਮੈਂ ਤਕਰੀਬਨ ਇਸ ਗੱਲ ਤੇ ਜ਼ੋਰ ਦਿੰਦਾ ਰਹਿੰਦਾ, ਪਾਪਾ ਜੀ ਨੇ ਫਰੰਗ ਦੀ ਪੱਗ ਬੜੀ ਢਿੱਲੀ ਸੀ, ਉਹਦਾ ਕੁਰਤਾ ਪ੍ਰੈਸ ਨਹੀਂ ਸੀ ਹੋਇਆ, ਭਲਿਆ ਕੱਪੜੇ ਵੀ ਖੜੀ ਆਇਆ, ਕਿਹੜਾ ਕੰਮ ਕਰਿਆ? ਕੋਲ ਸਾਨੂੰ ਕੇਵਲ ਤੇ ਕੇਵਲ ਗੁਰੂ ਦੱਸੇ, ਸਾਨੂੰ ਕੇਵਲ ਤੇ ਕੇਵਲ ਵਹਿਗੁਰੂ ਪ੍ਰਤੀਤ ਹੋਵੇ, ਸਾਡਾ ਗੁਰਦੁਆਰੇ ਆਇਆ ਤਾਂ ਸਫਲਾ ਹੈ, ਤਾਂ ਪ੍ਰਵਾਨ ਹੈ। ਰੋਹ ਚਾਕ ਹੁਣ ਜਿਵੇਂ ਭਾਈ ਸਾਹਿਬ ਭਾਈ ਗੁਰਦਾਸ, ਕਿਉਂਕਿ ਹਰਿਮੰਦਰ ਸਾਹਿਬ ਵਿੱਚ ਗੁਰੂ ਕੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਦਸ ਮੁਕਾਮ ਦੀ ਬਾਣੀ, ਭਾਈ ਗੁਰਦਾਸ ਜੀ ਦੀ ਬਾਣੀ ਤੇ ਭਾਈ ਨੰਦ ਲਾਲ ਦੀ ਬਾਣੀ ਤੋਂ ਬਿਨਾਂ ਕਿਸੇ ਹੋਰ ਸ਼ਬਦ ਦਾ ਕੀਰਤਨ ਨਹੀਂ ਹੋ ਸਕਦਾ। ਇਹ ਗੁਰਮੁਖ ਦੀ ਕਸਵੱਟੀ ਵਿੱਚ ਪ੍ਰਵਾਨਤ ਹੈ ਔਰ ਇਹ ਗੁਰਮੁਖ ਦੀਆਂ ਕਈ ਗੋਝ ਗੰਢਾਂ ਨੂੰ ਖੋਜਦੀ ਹੈ ਭਾਈ ਗੁਰਦਾਸ ਜੀ ਦੀ ਰਚਨਾ। ਇਸ ਕਰਕੇ ਸਾਡੇ ਸਿੱਖ ਜਗਤ ਵਿੱਚ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਅਸੀਂ ਗੁਰਬਾਣੀ ਦੀ ਕੁੰਜੀ ਵੀ ਕਹਿੰਦੇ ਹਾਂ। ਉਸ ਕੁੰਜੀ ਦੇ ਨਾਲ ਜਿਹੜੇ ਸਾਡੇ ਅੰਦਰ ਕਈ ਤਰ੍ਹਾਂ ਦੇ ਭੁਲੇਖੇ ਪਏ ਨੇ ਉਹ ਦੂਰ ਹੋਣਗੇ, ਜਿਵੇਂ ਭਾਈ ਸਾਹਿਬ ਕਿਰਪਾ ਕਰਦੇ ਹੈ ਸਰਵਣ ਕਰੋ ਔਰ ਆਪਾਂ ਹਾਜ਼ਰੀ ਲਵਾਈਏ। ਪਰ ਇੱਕ ਗੱਲ ਹੈ ਕਿ ਹਾਜ਼ਰੀ ਲੱਗੇ ਪ੍ਰੋਕਸੀ ਨਾ ਲੱਗੇ, ਪ੍ਰੋਕਸੀ ਜੋ ਸਕੂਲੇ ਕਾਲਜ ਫਰੀ ਦਾ ਹੈ ਤੇ ਮੈਨੂੰ ਕਾਲਜ ਦੀ ਗੱਲ ਚੇਤੇ, ਸਕੂਲੇ ਤਾਂ ਨਹੀਂ ਸੀ ਹੁੰਦਾ ਪਰ ਖਾਲਸਾ ਕਾਲਜ ਪੜ੍ਹਦਿਆਂ ਕਈ ਪ੍ਰੋਕਸੀ ਲੋਕ ਪਾਉਂਦੇ ਸਨ। ਪ੍ਰੋਕਸੀ ਦਾ ਭਾਵ ਹੁੰਦਾ ਕਿ ਉਹ ਬੰਦਾ ਬਾਹਰ ਹੈ ਤੇ ਯੈਸ ਤਾਂ ਕਿਸੇ ਹੋਰ ਨੇ ਕਹਿ ਦੇਣਾ। ਆਪਾਂ ਪ੍ਰੋਕਸੀ ਨਾ ਲਵਾਈਏ, ਆਪਾਂ ਪ੍ਰੈਜੈਂਟ ਲਵਾਈਏ। ਉਹ ਲੱਗੇਗੀ ਕਿਵੇਂ? ਸਾਰੇ ਬੋਲੋ ਸਤਨਾਮ ਵਾਹਿਗੁਰੂ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਨਿਗਾਹ ਦੇ ਵਿੱਚ ਭਗਤ ਬਣਨਾ ਬੜਾ ਔਖਾ ਹੈ, ਕਿਉਂਕਿ ਭਾਈ ਗੁਰਦਾਸ ਪਰਖੇ ਹੋਏ ਨੇ ਜਿਨ੍ਹਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਰਹਿਮ ਦਾ ਆਨੰਦ ਮਾਣਿਆ, ਬੜੀ ਕਮਾਈ ਹੋਵੇਗੀ। ਮੈਂ ਤਾਂ ਜੋ ਵੀ ਭਾਈ ਗੁਰਦਾਸ ਜੀ ਬਾਰੇ ਬੋਲਦਾ ਮੈਂ ਕਿ ਇਹਨਾਂ ਨੂੰ ਰੱਬ ਦਾ ਮਾਮਾ, ਕਿਉਂ ਮੇਰੀ ਆਪਣਾ ਜਾਤੀ ਲੱਭਣ ਹੈ ਰੱਬ ਦਾ ਮਾਮਾ, ਕਿਤੇ ਪੋਥੀ ਨਹੀਂ ਲਿਖੇ। ਕਹਿੰਦੇ ਗਿਆਨੀ ਜੀ, ਇਹ ਤੁਸੀਂ ਨਵੀਂ ਗੱਲ ਕਿੱਥੋਂ ਕੱਢੀ? ਮੈਂ ਕਿਹਾ ਗਿਆ ਹੀ ਸੱਚ, ਕਿਉਂ? ਕਿਉਂਕਿ ਆਪਾਂ ਕਹਿੰਦੇ ਗੁਰੂ ਅਰਜਨ ਪ੍ਰਤੱਖ ਹਾਰ ਤੇ ਗੁਰੂ ਅਰਜਨ ਸੱਚੇ ਪਾਤਸ਼ਾਹ ਦੇ ਰੱਬ ਨੇ ਤੇ ਫਿਰ ਭਾਈ ਗੁਰਦਾਸ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦੇ ਮਾਮਾ ਜੀ, ਤੇ ਕੀ ਆਖਾਂਗੇ ਆਪਾਂ? ਪਰ ਜੇ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਰੱਬ ਨੇ ਤੇ ਇਹਦਾ ਸਾਨੂੰ ਸਾਰਿਆਂ ਨੂੰ ਪਤਾ ਵੀ ਭਾਈ ਸਾਹਿਬ ਮਾਤਾ ਭਾਣੀ ਦੇ ਭਰਾ ਸਨ ਤੇ ਮਾਤਾ ਦਾ ਭਰਾ ਮਾਮਾ, ਜਿਹੜਾ ਰੱਬ ਦਾ ਮਾਮਾ ਉਹ ਭਰਾ ਗਲਤ ਕਿਵੇਂ ਹੋਏਗਾ? ਉਹ ਗਲਤ ਨਹੀਂ ਹੋ ਸਕਦਾ। ਗੁਰੂ ਅਮਰਦਾਸ ਪਾਤਸ਼ਾਹ ਦੀ ਰਹਿਮ ਮਾਈ ਦੇ ਥੱਲੇ ਦਾ ਗੁਰਮਤਿ ਦੀ ਵਿਦਿਆ ਪ੍ਰਾਪਤ ਕੀਤੀ ਔਰ ਇੱਕ ਬੇਣੀ ਨਾਮ ਦਾ ਪੰਡਿਤ ਜਿਹੜਾ ਗ੍ਰੰਥਾਂ ਦੇ ਗੱਡੇ ਭਰ ਕੇ ਨਾਲ ਨਹੀਂ ਫਿਰਦਾ ਸੀ, ਲਿਖਿਆ ਪਿਆ ਪੜ੍ਹਿਆ ਤੇ ਉਹ ਦੋ ਊਠ ਭਰ ਕੇ ਰੱਖਦਾ ਸੀ ਆਪਣੇ ਨਾਲ ਪੋਥੀਆਂ ਦੇ, ਨਾਲੇ ਪਤਾ ਲੱਗੇ ਕਿ ਬੜਾ ਵਿਦਵਾਨ ਹੈ।
ਗੁਰੂ ਅਮਰਦਾਸ ਪਾਤਸ਼ਾਹ ਦੀ ਚਰਨ ਛਾਂ ਵਿੱਚ ਆਇਆ ਤੇ ਉਹਨੇ ਦੋਵੇਂ ਦੇ ਦੋਨੋਂ ਊਠ ਪੋਥੀਆਂ ਦੇ ਜਲ ਪ੍ਰਵਾਹ ਕਰ ਦਿੱਤੀਆਂ ਤੇ ਮੇਰਾ ਗਿਆਨ ਕਿਸੇ ਕੰਮ ਨਹੀਂ, ਇਹਨੇ ਮਗਜ ਮਾਰੀ ਹੈ। ਉਸ ਬੇਣੀ ਨਾਮੇ ਪੰਡਿਤ ਕੋਲੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸੰਤ ਦੀ ਵਿਦਿਆ ਪ੍ਰਾਪਤ ਕੀਤੀ ਤੇ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਬਾਈ ਇਹਨਾਂ ਦੇ ਸਪਾਠੀ ਵੀ ਸਨ ਜਦੋਂ ਇਹਨਾਂ ਵਿਦਿਆ ਪੜ੍ਹੀ, ਕਿਉਂਕਿ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦਾ ਪਾਲਣ ਪੋਸ਼ਣ ਗੋਇੰਦਵਾਲ ਸਾਹਿਬ ਹੋਇਆ, ਉਹਨਾਂ ਦਾ ਅਵਤਾਰ ਹੀ ਉਸ ਨਗਰ ਵਿੱਚ ਹੋਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਰਾਜੇ ਜਨਕ ਨੂੰ ਇਕੱਲਾ ਭਗਤੀ ਨਹੀਂ ਕਿਹਾ, ਵੱਡਾ ਭਗਤ ਕਿਹਾ। ਇੱਕ ਭਗਤ ਜਿਵੇਂ ਆਪਾਂ ਪਾਸ ਤਾਂ ਸਾਰੇ ਹੀ ਰਹਿੰਦੇ ਹਾਂ, ਪਰ ਕਿਹਨੇ ਫਲਾਣਾ ਕਲਾਸ ਵਿੱਚ ਸੈਕਿੰਡ ਆਇਆ, ਫਲਾਣਾ ਫਸਟ ਆਇਆ। ਫਸਟ ਆਉਣਾ ਬਹੁਤ ਔਖਾ, ਪਾਸ ਤਾਂ ਹੋ ਹੀ ਗਿਆ ਜੀ ਬਹੁਤੇ। ਭਾਈ ਜੀ ਕਹਿੰਦੇ ਰਾਜਾ ਜਨਕ ਵੱਡਾ ਭਗਤ ਹੋਇਆ ਤੇ ਪੁੱਛਿਆ ਜੀ ਤੁਸੀਂ ਕਿਸ ਦੇਸ਼ ਤੇ ਕਿਸ ਆਧਾਰ ਤੇ ਕਿਹਾ ਹੈ? ਕਹਿੰਦੇ ਦੋ ਕਾਰਨ ਹੈ, ਦੋ ਕਾਰਨਾਂ ਕਰਕੇ ਅੱਗੇ ਲੰਘਿਆ। ਕਿਹੜਾ ਕਾਰਨ? ਉਹਨੇ ਆਪਣਾ ਮੂੰਹ ਹਮੇਸ਼ਾ ਗੁਰੂ ਵਾਲੇ ਪਾਸੇ ਰੱਖਿਆ। ਗੁਰਮੁਖ ਤੋਂ ਭਾਵ ਹੈ ਮੁੱਖ ਨੂੰ ਗੁਰੂ ਵਾਲੇ ਪਾਸੇ ਰੱਖਣਾ। ਆਪਾਂ ਗੁਰਬਾਣੀ 'ਚ ਦੋ ਲਫ਼ਜ਼ ਆਮ ਪੜ੍ਹਦੇ, ਬਹੁਤ ਵਿਰਾ ਆਇਆ, ਗੁਰਮੁਖ ਤੇ ਮਨਮੁਖ। ਗੁਰਮੁਖ ਦਾ ਭਾਵ ਹੁੰਦਾ ਕਿ ਗੁਰੂ ਦੇ ਸਿਧਾਂਤ ਵਾਲੇ ਪਾਸੇ ਨੂੰ ਮੁੱਖ ਰੱਖਣਾ, ਜੋ ਗੁਰੂ ਕਹਿੰਦਾ ਉਹਦੇ ਵਾਲੇ ਪਾਸੇ ਮੂੰਹ ਰੱਖਣਾ। ਤੇ ਮਨਮੁਖ ਦਾ ਭਾਵ ਹੁੰਦਾ ਕਿ ਮੇਰਾ ਮਨ ਆਹ ਕਹਿੰਦਾ ਹੈ, ਮਨ ਦੇ ਮਗਰ ਚੱਲਣਾ, ਮਨ ਦੇ ਮਗਰ। ਤੇ ਗੁਰਮੁਖ ਦਾ ਭਾਵ ਹੁੰਦਾ ਕਿ ਆਪਾਂ ਭਾਵੇਂ ਉਹਦੇ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਲੇਕਿਨ ਗੁਰੂ ਦੇ ਸਿਧਾਂਤ ਨੂੰ ਪਹਿਲ ਦੇਣੀ। ਗੁਰੂ ਦੇ ਸਿਧਾਂਤ ਨੂੰ ਬਹੁਤ ਭਾਗਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਦਾ ਮਨ ਗੁਰੂ ਵਾਲੇ ਪਾਸੇ ਹੈ। ਆਪਾਂ ਕਹਿੰਦੇ ਕੀ ਕਰੀਏ ਜੀ, ਸੰਸਾਰ ਵਿੱਚ ਵਿਚਰਨਾ ਗੁਜ਼ਾਰਾ ਨਹੀਂ ਚੱਲਦਾ, ਅਸੀਂ ਆਪ ਨਹੀਂ ਪੀਂਦੇ, ਲੇਕਿਨ ਉਹਨਾਂ ਲੜਕੇ ਵਾਲਿਆਂ ਨੇ ਕਿਹਾ ਸੀ ਕਿ ਸਾਨੂੰ ਤੁਸੀਂ ਪੈਸੇ ਦੇ ਦਿਓ, ਘਰ ਭਾਵੇਂ ਨਾ ਗਿਆ ਜੇ, ਇਹ ਚੱਲਦਾ ਕੰਮ ਤੇ ਅਸੀਂ ਨਹੀਂ ਖਾਂਦੇ ਪੀਂਦੇ। ਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਪੈਸੇ ਦੇਣਾ ਗਿਆ ਨਹੀਂ, ਕਿ ਮਾੜਾ ਵੀ ਕਿਤੇ ਚੰਗਾ ਕਿਉਂ ਹੈ ਭਲਾ। ਬੜਾ ਪਿਆਰਾ ਬੋਲ ਹੈ ਸਾਡੇ ਬਜ਼ੁਰਗਾਂ ਦਾ, ਏਕ ਵੋ ਮਰਦ ਹੈ ਜੋ ਬਦਲਦੇ ਹੈ ਜਮਾਨੇ ਕੇ ਸਾਥ ਸਾਥ, ਏਕ ਵੋ ਮਰਦ ਹੈ ਜੋ ਜਮਾਨੇ ਕੋ ਬਦਲ ਦੇਤੇ ਹੈ। ਜਿਹੜੇ ਜਮਾਨੇ ਨੂੰ ਬਦਲ ਗਏ ਉਹਨਾਂ ਨੂੰ ਕੋਈ ਨਹੀਂ ਜੇ ਪੁੱਛਦਾ, ਜਿਹਨਾਂ ਜਮਾਨਾ ਬਦਲਿਆ ਪੰਜਾਬ ਦਾ ਵੀ। ਬਸ ਇੱਕ ਸਿੱਧੀ ਜੀ ਬਹੁਤ ਨਿੱਕੀ ਜੀ ਗੱਲ ਹੈ, ਜਿਹੜੇ ਜਮਾਨੇ ਨਾਲ ਚੱਲੇ ਉਹ ਫੇਲ ਹੋ ਗਏ, ਜਿਹਨਾਂ ਜਮਾਨੇ ਨੂੰ ਚੁਣੌਤੀ ਦਿੱਤੀ ਉਹਨਾਂ ਦੀ ਪੂਜਾ ਹੋਈ। ਆਪਾਂ ਗੁਰਬਾਣੀ ਚ ਸਾਰੇ ਸ਼ਬਦ ਪੜ੍ਹਦੇ, ਭਗਤਾਂ ਤੇ ਸਾਰੀਆਂ ਜੋੜ ਕਦੇ ਲਾਇਆ, ਇਹਨਾਂ ਦੀ ਫਿੱਟ ਨਹੀਂ ਪੈਂਦੀ। ਫਿੱਟ ਕਿਉਂ ਨਹੀਂ ਪੈਂਦੀ? ਕਿਉਂਕਿ ਸੰਸਾਰੀ ਬੰਦਾ ਚਾਹੁੰਦਾ ਵੀ ਗਾਹ ਲੱਗੇ ਤੇ ਦੂਜਿਆਂ ਦਾ ਘਰ ਲੁੱਟ ਕੇ ਆਪਣਾ ਭਰ ਲੈ। ਸਾਡੀ ਸੰਸਾਰੀਆਂ ਦੀ ਸੋਚ ਹੈ ਵੀ ਗਾਹ ਲੱਗਣਾ ਚਾਹੀਦਾ। ਜਿਵੇਂ ਆਪਾਂ ਕਹਿੰਦੇ ਨਾ ਫਲਾਣਾ ਬੜਾ ਬੰਦਾ ਤਿਆਗੀ ਸੀ, ਗੁਰਮੁਖੀ ਦੀ ਗੱਲਾਂ ਕਹਿਣ ਮਾਤਾ ਨੇ, ਉਹ ਤਿਆਗੀ ਉਹਨਾਂ ਚਿਰ ਜਿੰਨਾ ਚਿਰ ਉਹਦਾ ਗਾਹ ਹੀ ਲੱਗਾ। ਤੇ ਆਪਾਂ ਕਹਿੰਦੇ ਵੀ ਮੈਂ ਬੜਾ ਤਿਆਗੀ ਹਾਂ, ਬਹੁਤ ਸਾਰੇ ਆਪਾਂ ਦਾਵਾ ਕਰਦੇ ਮੈਂ ਬੜਾ ਤਿਆਗੀ, ਮੈਨੂੰ ਪਕੜੇ ਕੋਈ ਨੀ, ਮੈਂ ਤੇਰਾ ਕਿਤੇ ਮਾਣ ਮਾਤਾ ਤੇਰੇ ਲੈ ਕੇ ਆ ਗਿਆ, ਫਿਰ ਪਤਾ ਲੱਗੇਗਾ ਤਿਆਗੀ ਕਿ ਨਹੀਂ ਤਿਆਗੀ। ਉਹਦਾ ਮੁੱਢ ਨਹੀਂ ਛੱਡੇਗਾ, ਮੁੱਢ ਨਹੀਂ ਛੱਡੇਗਾ। ਤਿਆਗੀ ਉਹ ਹੈ ਜਿਹੜਾ ਹੁੰਦਿਆਂ ਹੋਇਆ ਪ੍ਰਵਾਹ ਨਾ ਕਰੇ। ਤਿਆਗੀ ਹੈ ਧਰਮ। ਅਮਰਦਾਸ ਪਾਤਸ਼ਾਹ ਮਹਾਰਾਜ ਰਸਤਾ ਦੇ ਗੱਡੇ ਭਰ ਕੇ ਆਉਂਦੇ ਨੇ ਤੇ ਗੁਰਦੇਵ ਕਹਿੰਦੇ ਗੁਰਮੁਖੋ ਗੁਰੂ ਕੇ ਲੰਗਰ ਚ ਓਨਾ ਪਾਉਣਾ ਜਿੰਨਾ ਅੱਜ ਚਾਹੀਦਾ ਹੈ। ਤੇ ਸਾਡੇ ਵਰਗੇ ਕਹਿੰਦੇ ਪਾਤਸ਼ਾਹ ਕਿ ਬਾਹਰ ਮੀਂਹ ਗੜੀਏ ਤੇ ਜੇ ਆਪਾਂ ਅੰਦਰ ਖਾਰੀਏ ਤੇ ਡਰ ਵੀ ਕੀ ਹੈ, ਅੰਦਰ ਖਾਰੀਏ ਮੁੜ ਕੇ ਬੂਹਾ ਢੋ ਕੇ ਤੇ ਅੱਧੋ ਦੀ ਕਰ ਲਾਂਗੇ ਗੁਰਦੇਵ ਨੂੰ, ਤਾਂ ਪਾਤਸ਼ਾਹ ਤੁਸੀਂ ਪਰਾਜੋ ਤੇ ਅਸੀਂ ਸਮਾਨ ਸੈੱਟ ਕਰ ਦਈਏ। ਸੈੱਟ ਕਾਹਦਾ ਕਰਨਾ, ਘਰੋਂ ਬਾਹਰ ਅੱਗ ਲੈ ਜਾਂਗੇ, ਅਸੀਂ ਇਹ ਕੰਮ ਕਰਾਂਗੇ ਨਾ। ਪਰ ਗੁਰਦੇਵ ਕਹਿੰਦੇ ਗੁਰਮੁਖੋ ਜਿਹਨੇ ਅੱਜ ਦਿੱਤਾ ਉਹ ਕੱਲ ਦੇਗਾ, ਚਿੰਤਾ ਨਾ ਕਰੋ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਅਸੀਂ ਸੰਸਾਰੀ ਲੋਕ ਦੂਜਿਆਂ ਦਾ ਜਾਣ ਕੇ ਆਪਣਾ ਕਰਮ ਸੌਣੇ ਆ, ਲੇਕਿਨ ਜਿਹੜੇ ਭਗਤ ਨੇ ਉਹ ਦੂਜਿਆਂ ਦਾ ਵਸਾਉਣ ਲਈ ਆਪਣੇ ਘਰ ਦੀ ਪਰਵਾਹ ਨਹੀਂ ਕਰਦੇ। ਇਹ ਗੁਰਬਾਣੀ ਦੀ ਪੰਕਤੀ ਦਾ ਨਹੀਂ ਪਰ ਪ੍ਰਚਲਿਤ ਹੈ ਪੰਥ ਵਿੱਚ, ਪੰਥ ਵਸੇ ਮੈਂ ਉੱਡਣਾ ਮਨ ਚਾਹੋ ਹਨੇਰਾ, ਗੁਰਬਾਣੀ ਦੀ ਪੰਕਤੀ ਨਹੀਂ ਹੈ।
मेरे चार पुत्र रहन या ना रहन पर मेरा पंथ बसता रहे। ये संत कह सकता है, ये पंथ कह सकता है, अपने वर्गिया ने की कहना है। भाई जी किंगू राजा जिहड़ा जनक है ना, उन्होंने असीं वड्डा भगत तां कहा है कि माया विच रहिंदिया होइआं भी माया तों प्राण गुरबाणी की पंक्ति जैसे जल मैं कमल निराल मुरगाई नह सड़े। कमल का फुल पानी च, लेकिन कमल के फुल उपर पानी की बूंद टिकती नहीं। मुरगाई नह सड़े, जिहड़ी मुरगाई वो तरती पानी च है, लेकिन पानी का प्रभाव उहदे खंभां नूं गाल नहीं सकता। पानी लगता तो है पर उसका असर नहीं। उन्होंने आप अगे ने वाटर पूजी देते पानी असर ना करे। आप घड़िया वेखदियां नहीं, कहिंदा शॉक प्रूफ भी झड़का लग जाए तो घड़ी खड़ोएगी नहीं, चलती रहेगी। ये तेरी घड़ी पानी डिग पे तो पानी असर नहीं होगा। भाई गुरदास नूं आख्या गुरमुख माया विच दस वो माया प्रूफ है, माया प्रूफ उहदे माया का असर नहीं। जो असि ये पंक्तियां पढ़ते हैं तो सानू पढ़ाया गया सबूत दसो कि किवें माया प्रूफ है, किवें माया च दसी है। उत्थे साडे वडेरियां विद्वानां ने लिखिया कि जिहड़ा राजा माफ करना सुखदेव होया ना, व्यास ऋषि का बेटा, उहनू व्यास ने राजे जनक को पढ़ भेजा। व्यास साडे हिंदुस्तान का सब तो विद्वान है। यह कुदरत का नियम है कि अपने तो अपने गुण नहीं देंगे। ये गुरु जाने पे की कारण है, गैर लाभ जो गैर ने ना वो आण के लाभ लेंगे पर अपने खाली रह जाते हैं, अपने खाली कुदरती तौर पर। व्यास का पुत्र सुखदेव ते पिता चाहता कि मेरा पुत्र विद्या प्राप्त करे, तो शायद हो सकता मेरे को गुण ना लवे तो मैं होर किसी महापुरुष को भेज दिया। उन्हें सुखदेव राजे जनक को भेज दिता। गुरमुख माया विच अदासी का की भाव है। उन्हें जाके पहरेदार आख्या कि मैं व्यास का पुत्र विद्या पढ़नी, मैं उन्होंने मिलना है। तो नियम के मुताबिक वह कह लगे कि तेरे को समान है तो तू ड्यूटी च रख दा, चला जा। मैं एक गल आप खुद वाची है, तो बेनती करा भी कितने नोट की होगी। जो दरबार साहब अभी जाने ना, तो चोग का वेर कहते हैं कि समान इतने ड्यूटी च रख दो। आप बड़ा कुछ बड़ा भला पोचते हैं कि कालियां कि तकलीफ है, कोई चंगा काम होता ही कोई नहीं। आप कोई गल नहीं, आप कहने काली खड़े माड़े ने, गुरमुख बंदा माड़ा सोचा जो है ही अकाली माड़ा, कि अकाली का भाव अकाल पुरख मन वाला, तो चाहे लफजी ना करो इस पास कहना जाओ। जो चोबदार उत्थे कहते हैं कि जो कोई थोड़े को इतने रख लो तो मुड़के आके लै लिया जे, ये पिछले एक अध्यात्मक पक्ष है, वो सानू नहीं पता। आप कद उच्चे नहीं किसी ने भी, वह भी फॉर्मैलिटी तौर पर कहते हैं। वह भाव है कि गुरमुखा जो गुरु को चलिया तो खाली हो गए जा, इन्हों चर खाली नहीं होता। जिम्मे सवेरे आप विचार की वस्तु अंदर वस समावे दूजी और पार, भांडा खाली होगा तो पार बने नहीं है, तू तो पहला भरिया पे। इस तरह पुराना नियम है, राजे जनक के मौके भी वह घटना वापरी, जिम्मे आप कहते हैं समान रख लो, उन्होंने कहा भी तू समान रख जा, कहता मेरे को है कुछ नहीं लंगोटी है, कहते लंगोटी रख जा। अंदर गया तो जिहड़ियां राणियां सन उन्होंने वचन पास कर रहे हैं, वो गुनाह थोड़ा राणियां भी होंगे वेहियां बढ़िया। कह लगा मेरे पिता ने मैनू बहुत गलत थान पर भेजे है, ये मैनू की पढ़ाएगा, ये चंगा संत चंगा भगत है, इन जनानियों का दंद कटी जाता है। उन्होंने ये विचार नहीं भूलिया अदरगियां ने राणिया ने उन्होंने गल कर हक है। उसे लिखा कि राजे जनक ने अपनी देव ताकत के नाल उन्होंने इं प्रतीत कराया कि जिम्मे महिला अग लग गई, लगी नहीं पर प्रतीत होया।
ਸੁਖਦੇਵ ਨੇ ਸੋਚਿਆ ਕਿ ਹੁਣ ਇਹ ਰਾਜੇ ਦੇ ਵਿਹਾਂ ਨੂੰ ਅੱਗ ਲੱਗ ਗਈ ਤੇ ਮਾਰਾ ਆਪਣੀ ਲੰਗੋਟੀ ਨਾ ਸੜ ਜਾਏ ਕਦੇ ਜੋੜੀ ਚ ਪਈ ਹੈ ਅੱਗ ਬੜੀ ਤੇਜ਼ ਹੈ ਦੌੜ ਪਿਆ ਰਾਜੇ ਜਨਕ ਨੇ ਇੱਕਦਮ ਪੜ੍ਹ ਕੇ ਤੁਸ਼ਾਰ ਮਾਰੀ ਤੇ ਸੁਖਦੇਵ ਨੂੰ ਗੁੱਪੋਂ ਫੜ ਲਿਆ ਕਹਿਣ ਲੱਗਾ ਭਰਿਆ ਕੀ ਗੱਲ ਗਬਰੂ ਆ ਗੱਲਬਾਤ ਕੋਈ ਕੀਤੀ ਨੀ ਦੌੜ ਚੱਲਿਆ ਕਹਿੰਦਾ ਜੀ ਤੁਹਾਡੇ ਵਿਹਾਂ ਨੂੰ ਅੱਗ ਲੱਗ ਗਈ ਹੈ ਤੇ ਕਹਿਣ ਲੱਗਾ ਵਿਹਾਂ ਮੇਰੇ ਨੂੰ ਲੱਗੀ ਤੇਰੇ ਨੂੰ ਥੋੜ੍ਹੀ ਲੱਗੀ ਹੈ ਤੂੰ ਨੀ ਦੌੜ ਪਿਆ ਕਹਿੰਦਾ ਮਹਾਂਪੁਰਸ਼ ਮੇਰੀ ਲੰਗੋਟੀ ਟੰਗੀ ਹੈ ਤੇ ਸੜਨਾ ਚਾਹਿਆ ਉਹ ਭਰਿਆ ਮੇਰੇ ਵਿਹਾਂ ਨੂੰ ਅੱਗ ਲੱਗੀ ਤੇ ਮੈਨੂੰ ਚਿੰਤਾ ਨੀ ਤੈਨੂੰ ਲੰਗੋਟੀ ਦੀ ਚਿੰਤਾ ਤੂੰ ਆਖਿਆ ਸੀ ਨਾ ਵੀ ਰਾਜਾ ਜਨਕ ਮਾਇਆ ਵਿੱਚ ਖਚਿਤ ਹੋਇਆ ਹੈ ਮੇਰੇ ਮਹਿਲਾਂ ਨੂੰ ਅੱਗ ਲੱਗੀ ਤੇ ਮੈਨੂੰ ਚਿੰਤਾ ਨੀ ਤੇਰੀ ਲੰਗੋਟੀ ਟੱਗੇ ਦੀ ਵੀ ਨਹੀਂ ਤੇ ਤੈਨੂੰ ਉਹਦੀ ਚਿੰਤਾ ਹੈ ਮਾਇਆ ਦੀ ਪਕੜ ਤੂੰ ਹੈ ਮੈਂ ਨਹੀਂ ਮਾਇਆ ਦੀ ਪਕੜ ਭਾਈ ਜੀ ਕਹਿੰਦੇ ਉਹਨਾਂ ਨੂੰ ਗੁਰਮੁਖ ਤਾਂ ਆਖਿਆ ਵੱਡਾ ਪਦ ਤਾਂ ਆਖਿਆ ਕਿ ਮਾਇਆ ਚ ਰਹਿੰਦਿਆਂ ਹੋਇਆ ਉਹ ਮਾਇਆ ਆਪਣੀ ਨੀ ਜਾਣਦਾ ਭਗਵਾਨ ਦੀ ਜਾਣਦਾ ਹੈ ਪਰਮੇਸ਼ਵਰ ਦੀ ਜਾਣਦਾ ਹੈ ਇਸ ਕਾਰਨ ਕਰਕੇ ਉਹਨੂੰ ਵੱਡਾ ਪਦ ਤਾਂ ਕਿਹਾ ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖ ਵਾਸੀ ਕਹਿੰਦੇ ਉਸ ਬੰਦੇ ਨੇ ਇੰਨੀ ਬੰਦਗੀ ਕੀਤੀ ਕਿ ਆਪਣੇ ਨਾਲ ਦੇ ਸਾਥੀ ਜਿਹੜੇ ਸਨ ਉਹਨਾਂ ਨੂੰ ਨਾਲ ਲੈ ਕੇ ਉਹ ਸੁਰਪੁਰੀ ਹੋ ਗਿਆ ਦੇਵ ਲੋਕ ਤੋਂ ਭਾਵ ਦੇਵਤਿਆਂ ਦੀ ਪੁਰੀ ਉਹ ਦੇਵ ਲੋਕ ਨੂੰ ਚੱਲਿਆ ਉਹਦੇ ਨਾਲ ਸੁੱਖਾਂ ਨੂੰ ਦੇਣ ਵਾਲੇ ਗਣ ਤੇ ਗੰਧਰਵ ਇਹ ਸਾਰੀ ਜਿਹੜੀ ਸਭਾ ਹੈ ਉਹ ਨਾਲ ਜਾਰੀ ਹੈ ਗੰਧਰਵ ਦੇਵਤਿਆਂ ਦੇ ਰਾਗੇ ਨੂੰ ਕਹਿੰਦੇ ਹਨ ਜੰਪੁਰ ਗਿਆ ਪੁਕਾਰ ਸੁਣ ਲਾਵਣ ਜੀ ਨਰਕ ਨਿਵਾਸੀ ਇਹਨੇ ਨੇ ਜਾਂਦਿਆਂ ਜਾਂਦਿਆਂ ਜੰਪੁਰੀ ਦੇ ਵਿੱਚ ਕੈਦ ਕੀਤੇ ਹੋਏ ਜੀਵਾਂ ਦੀ ਕੁਲਾਟ ਉਹਦੇ ਕੰਨੀ ਪਈ ਤੇ ਫਿਰ ਕੀ ਹੋਇਆ ਧਰਮ ਰਾਏ ਨੋ ਆਖਿਓਨ ਸਭਨਾ ਦੀ ਕਰ ਬੰਦ ਖਲਾਸੀ ਜਿਹੜਾ ਉਹਦਾ ਤਾਂ ਚੇਅਰਮੈਨ ਸੀ ਨਾ ਜੰਪੁਰੀ ਦਾ ਉਹ ਚੇਅਰਮੈਨ ਅੱਜ ਕੱਲ੍ਹ ਗੁਰੂ ਉਹ ਬੜੀ ਨਵੀਂ ਬਿਮਾਰੀ ਚੱਲੀ ਜੇ ਕੰਧਾਂ ਕਾਲੀਆਂ ਕਰਕੇ ਚੇਅਰਮੈਨਾਂ ਨੇ ਫਲਾਨਾ ਚੇਅਰਮੈਨ ਨਸ਼ਾ ਦਾ ਬਣਿਆ ਫਲਾਨਾ ਗੱਡੀਆਂ ਦਾ ਬਣਿਆ ਫਲਾਨਾ ਰੇਹੜੀਆਂ ਦਾ ਬਣਿਆ ਪਿਆਰਿਓ ਚੇਅਰਮੈਨ ਕਹਿੰਦਾ ਵੀ ਇੱਕ ਪਾਵਾ ਟੁੱਟਾ ਦੇ ਮੁੜ ਕੇ ਬੰਨੇ ਥੱਲੇ ਬਜਾ ਕਰੋ ਚੇਅਰ ਤੋਂ ਚੇਅਰ ਬੜੀ ਖਤਰਨਾਕ ਚੇਅਰ ਤੁਸੀਂ ਨੂੰ ਕਹਿੰਦੇ ਆ ਨਾ ਬੜੀ ਖਤਰਨਾਕ ਚੀਜ਼ ਚੇਅਰ ਚਾਰ ਪਾਵੇ ਇੱਕ ਵੀ ਟੁੱਟਾ ਦੇ ਮੁੜ ਕੇ ਬੰਨੇ ਥੱਲੇ ਤੇ ਆਪਾਂ ਕਿ ਚੇਅਰਮੈਨ ਸਾਡੇ ਗੁਰੂ ਨੇ ਸਾਨੂੰ ਕੁਆੜੇ ਚੋਂ ਕੱਢਿਆ ਕਹਿੰਦੇ ਸਿੱਖਾ ਚੇਅਰ ਦੇ ਚੱਕਰ ਚ ਨਾਲ ਪਈ ਜਿਹੜੀ ਹੈ ਦੂਜਿਆਂ ਦੇ ਮੋਢਿਆਂ ਤੇ ਪਤਾ ਨੀ ਕਦੋਂ ਮੋਢਾ ਖਿੱਚਣ ਤੇ ਮਰ ਜਾਏਗਾ ਮੁੜ ਕੇ ਬਣ ਟਿੱਕੇ ਆਖਿਆ ਸਿੱਖੋ ਹੋਏ ਕਤਰ ਮਿਲੋ ਮੇਰੇ ਭਾਈ ਹਰ ਨਾਮੇ ਤੇ ਹੋਵੋ ਜੋੜੀ ਗੁਰਮੁਖ ਵੈਸੋ ਨਾ ਸਭ ਨੂੰ ਪਾਵਾ ਤੇ ਨਾ ਤੈਨੂੰ ਖਤਰਾ ਇੱਥੇ ਕਿਸੇ ਗੁਰੂ ਦੀ ਕਿਰਪਾ ਰਹੀ ਤੇ ਥਾਂ ਥਾਂ ਤੇ ਜਾਈਦਾ ਡਾਗੂ ਡਾਗੇ ਹੋਈਦਾ ਭਾਵੇਂ ਦੋ ਕੁਰਸੀਆਂ ਵਾਲੇ ਮਿਲਣ ਕਦੇ ਬੇਬੇ ਨੇ ਡਾਈ ਹੁੰਦੇ ਤੇ ਕਦੇ ਬਾਪੂ ਨੇ ਜਦੋਂ ਕੌੜਾ ਕਿਹਾ ਕਹਿੰਦੇ ਗਿਆਨੀ ਜੀ ਕੀ ਕਰੀ ਗੋਡੇ ਨੀ ਮੁੜਦੇ ਮੈਂ ਕਿਹਾ ਹੁਣ ਭਾਵੇਂ ਮੁੜ ਨਾ ਮੁੜ ਪਰ ਫੱਟੇ ਦੇ ਸਿੱਧੇ ਹੁੰਦੇ ਤੇਰੇ ਇਹ ਮੇਰੀ ਗਰੰਟੀ ਰਹੀ ਉਦੋਂ ਨੀ ਮੜ ਪੈਣਾ ਉਹ ਰੱਬ ਦਾ ਵਾਸਤਾ ਜੀ ਇਹ ਭਰਾ ਨਵਾਂ ਗੋਡੇ ਕਮਜ਼ੋਰ ਹੈ ਪਹਿਲਾਂ ਦੇ ਕਮਜ਼ੋਰ ਨਹੀਂ ਸੀ ਹੁੰਦੇ ਇਹ ਪਤਾ ਨੀ 15-20 ਸਾਲਾਂ ਤੋਂ ਸਾਡੇ ਕ੍ਰਿਤੀ ਆ ਰਹੀ ਥਾਂ ਤਾਂ ਗੁਰਦੁਆਰਿਆਂ ਵਿੱਚ ਕੁਰਸੀਆਂ ਆਪਾਂ ਲੈ ਲਈਆਂ ਨੇ ਮੈਂ ਸਾਈ ਧਰਮ ਦੀ ਐਜੂਕੇਸ਼ਨ ਪ੍ਰਾਪਤ ਕੀਤੀ ਹੈ ਉੱਥੇ ਮੈਂ ਖੁਦ ਕੁਰਸੀਆਂ ਤੇ ਪੜ੍ਹਦਾ ਰਿਹਾ ਉਹ ਕਹਿੰਦੇ ਜੀ ਉੱਥੇ ਕੁਰਸੀਆਂ ਡਿੰਦੀਆਂ ਨੇ ਅਮਰੀਕਾ ਕਨੇਡਾ ਸਾਰੇ ਲੋਕੀ ਰਹਿੰਦੇ ਨੇ ਸਾਈ ਲੋਕ ਸਭ ਤੋਂ ਪੜ੍ਹੀ ਲਿਖੀ ਕੌਮ ਮੈਂ ਇਹ ਬੇਨਤੀ ਕਰਾਂਗਾ ਤੁਹਾਨੂੰ ਉੱਥੇ ਵੀ ਕਰਦਾ ਹੁੰਦਾ ਉਹਨਾਂ ਦੀ ਜਿਹੜੀ ਉਹ ਬਾਈਬਲ ਹੈ ਨਾ ਉਹ ਗੁਰੂ ਨਹੀਂ ਕੁਰਾਨ ਗੁਰੂ ਨਹੀਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸ਼ਖਸੀਅਤ ਹੈ ਤੇ ਸ਼ਖਸੀਅਤ ਦੇ ਸਾਹਮਣੇ ਕੁਰਸੀ ਲਾ ਕੇ ਨਹੀਂ ਪੈਂਦਾ ਕਿਤਾਬ ਦੇ ਕੋਲ ਆਪਾਂ ਕੁਰਸੀ ਲਾ ਲਈ ਤੇ ਕੋਈ ਗੱਲ ਨਹੀਂ ਕਿਤਾਬ ਕੋਈ ਵੀ ਹੋਵੇ ਸਾਡੀ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਸਵੀਕਾਰ ਕੀਤਾ ਹੁਣ ਤਾਂ ਆਪਾਂ ਮੰਨ ਲਈਏ ਨਾ ਸਾਡੇ ਸੁਪਰੀਮ ਕੋਰਟ ਦੇ ਸਾਡੇ ਜੱਜ ਸਾਹਿਬਾਨਾਂ ਨੇ ਵੀ ਗੁਰੂ ਬਣਾਇਆ ਕਿ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸ਼ਖਸੀਅਤ ਹੈ ਕਦੇ ਕਿਸੇ ਨੇ ਆਖਿਆ ਵੀ ਕਰਾਂ ਨੂੰ ਭੋਗ ਲੱਗੇ ਕਦੇ ਕਿਸੇ ਆਖਿਆ ਵੀ ਅੰਜੀਰ ਨੂੰ ਭੋਗ ਲੱਗੇ ਜਾਂ ਬਾਈਬਲ ਨੂੰ ਭੋਗ ਲੱਗੇ ਅਸੀਂ ਕਹਿੰਦੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸਦ ਸੁਣਦਾ ਸਦ ਵੇਖਦਾ ਇਹ ਸੁਣਦਾ ਜੇ ਇਹ ਵੇਖਦਾ ਜੇ ਇਹਦਾ ਭਾਵ ਅਸੀਂ ਫਾਰਮੈਲਿਟੀ ਕਰਦੇ ਹੱਥ ਜੁੜ ਕੇ ਇਸ ਕਰਕੇ ਰੱਬ ਦਾ ਵਾਸਤਾ ਜੀ ਮੈਂ ਕਹਾਂਗਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਕੁਰਸੀ ਡਾਹ ਕੇ ਬਹਿਣ ਨਾਲੋਂ ਨਾ ਆਉਣਾ ਚੰਗਾ
ना आना चाहता है। क्यों? इस भाई गुरदास जी दी पंक्तियां ने बड़ा माफ करना, पंक्तियां ने बजर पाप न लखीयन जो कीते गंगे, कर पाप कीते गंगा ते लै गए, जेडे गंगा ते कीते कौन लाएगा। साडे कोल गलतियां ते भुलां होईयां, गुरु को नमाणे बन के आईए ते बख्शियां जाणगियां, असीं गुरु दे सामने खुले होके उच्चे बना के बैठे ते कौन धोना साडे गुनाहां। डरिया करो गुरु दे सच्चे पातशाह तों, ये शख्सियत ये हस्ती ये शक्तियां का मालक है। तो रौ विचार जेड़ा उन्हां जिथे नरक उन्हां दा मुखी जेड़ा ना वो धर्म राजा है, उन्हूं राजे जनक ने आख्या जम को गया पुकार सुन बलावन जी नरक निवासी, जेड़े वो नरक दे जी ने बलाप करते उथे राजा गया धर्म धर्म राय नो आखियोन, उथों दे मुख प्रबंध धर्म राय नु किया गया, सबना दी कर बंद खलासी, इने दी भाई बंद खलासी कर दे मुक्त कर दे इना नु, करे बेनती धर्म राय। धर्म राय कहन लगा कि मैं ता मुलाजम मैं ता अधीर हां किसे दे, पर हां सेवक ठाकुर अविनाशी, मैं ओ अनास तो रहत परमात्मा दा सेवक दास हां, गहने धरयन इक नाउ, राजे नरक ने आख्या फिर मसला ਕਿਵੇਂ ਹੱਲ ਹੋ ਸਕਦਾ ਹੈ? ਕਹਿੰਦਾ ਜੀ ਤੁਹਾਨੂੰ ਜਵਾਨ ਦੇਣੀ ਪਏਗੀ, ਵੀ ਜੇ ਜਵਾਨ ਦੇ ਦਿਓ ਤੇ ਜਵਾਨ ਦੇ ਆਧਾਰ ਤੇ ਛੱਡ ਦਿਆਂਗਾ। ਉਹ ਲਿਖਦੇ ਫਿਰ ਬੋਲੋ ਗਹਿਣੇ ਧਰਿਆਂ ਇੱਕ ਨਾਉ, ਕਹਿਣ ਲੱਗਾ ਜੀ ਫਿਰ ਇਉਂ ਕਰੋ ਵੀ ਜਿਹੜਾ ਨਾਂ ਹੈ ਨਾ ਭਗਵਾਨ ਦਾ ਇੱਕ ਘੜੀ ਦਾ ਜਾਪ, ਇਹ ਮੈਂ ਗਹਿਣੇ ਰੱਖਦਾ ਜਵਾਨ ਪੇਲਾ ਹਾਂ, ਪਾਪਾਂ ਨਾਲ ਕਰੇ ਨਿਰਜਾਸੀ, ਜਿੰਨੇ ਵੀ ਉਹਨਾਂ ਨੇ ਪਾਪ ਕੀਤੇ ਇੱਕ ਪਾਸੇ ਭਗਵਾਨ ਦਾ ਨਾਮ ਰੱਖ ਲਓ ਔਰ ਇੱਕ ਪਾਸੇ ਜਿਹੜੀ ਉਹਨਾਂ ਦੇ ਗੁਣਾ ਤੇ ਪਾਪ ਨੇ ਇਹ ਤਕੜੀ ਦੇ ਪਾਸੇ ਪਾ ਦਿਓ। ਪਾਸੰਗ ਪਾਪ ਨਾ ਪੁੱਜਣੀ, ਇਹ ਆਪਣੀ ਪੰਜਾਬੀ ਦੀ ਬੋਲੀ ਹੈ ਪਾਸਕੂ, ਜਦੋਂ ਕਿਸੇ ਪਾਸਿਓਂ ਕਵੱਟਾ ਘੱਟ ਵੱਧ ਹੋਵੇ ਤੇ ਆਪਾਂ ਦੂਜੇ ਪਾਸੇ ਪਾਸਕੂ ਪਾ ਲਓ। ਆ ਕਈ ਆਪਾਂ ਦੁਕਾਨਾਂ ਦੇ ਵਿੱਚ ਨਿੱਕੇ ਨਿੱਕੇ ਪੱਥਰ ਦੇ ਵੱਡੇ ਹੋਣਗੇ, ਇਹ ਵੀ ਪਾਸਕੂ ਦੂਜਾ ਵੱਟਾ ਘਸਿਆ। ਇਸੇ ਤਰ੍ਹਾਂ ਲਿਖਿਆ ਪਾਸੰਗ ਪਾਪ ਨਾ ਪੁੱਜਣੀ, ਗੁਰਮੁਖ ਨਾਉ ਅਤੁਲ ਨਾ ਤਰਾਸੀ। ਜਿਹੜੇ ਉਹ ਪਾਪਸੀ ਕਹਿੰਦੇ ਪਾਸਕੂ ਜਿੰਨੇ ਵੀ ਨਹੀਂ ਹੋ ਸਕੇ, ਉਹਨਾਂ ਦੀ ਕੋਈ ਤਾਕਤ ਨਹੀਂ, ਕਿਉਂਕਿ ਭਗਵਾਨ ਦਾ ਨਾਮ ਜਿਹੜਾ ਇਹ ਅਤੁੱਲ ਹੈ, ਇਹ ਤੋਲਿਆ ਨਹੀਂ ਜਾਂਦਾ। ਆਪਾਂ ਰੋਜ਼ਾਨਾ ਪੜ੍ਹਦੇ ਕਮਲ ਤਰਾਜੀ ਕਮਲ ਤੋਲਾ ਤੇਰਾ ਕਮਲ ਸਰਾਪ ਅਲਾਵਾ, ਕੌਣ ਗੁਰੂ ਕਹਿ ਪੈ ਦੀਖਿਆ ਦੇਵਾ, ਕਹਿ ਪੈ ਮੁੱਲ ਕਰਾਵਾ, ਮੇਰੇ ਨਾਲ ਜੀਓ ਤੇਰਾ ਅੰਤ ਨਾ ਜਾਣਾ। ਗੁਰਮੁਖ ਨਾਉ ਅਤੁੱਲ ਤੁਲਾਸੀ, ਇਸ ਪ੍ਰਕਾਰ ਜਿਹੜਾ ਗੁਰੂ ਦੇ ਸਨਮੁਖ ਹੋ ਕਰਕੇ ਨਾਮ ਜਪਣਾ ਇਹ ਅਤੁੱਲ ਹੈ, ਇਹਨੂੰ ਤੋਲਿਆ ਨਹੀਂ ਜਾ ਸਕਦਾ। ਨਰਕ ਹੋ ਛੁੱਟੇ ਜੀ ਜੰਤ, ਜਿਹੜੇ ਭਾਈ ਵੱਡੇ ਛੋਟੇ ਸਨ ਉਹ ਭਗਵਾਨ ਦੇ ਨਾਮ ਦੀ ਬਦੌਲਤ ਛੁੱਟ ਗਏ। ਕੱਟੀ ਗਲਹੋ ਸਿਰਕ ਜਮ ਫਾਂਸੀ, ਜਿਹੜੀ ਉਹ ਭਾਈ ਜਮਾਂ ਦੀ ਫਾਂਸੀ ਸੀ ਉਹ ਕੱਟੀ ਗਈ ਪਰਮਾਤਮਾ ਦੇ ਨਾਮ ਕਰਕੇ। ਮੁਕਤ ਜੁਗਤ ਨਾਵੇ ਕੀ ਦਾਸੀ, ਇਹ ਭਾਈ ਗੁਰਮੁਖੋ ਜੁਗਤੀ ਦੇ ਨਾਲ ਪਰਮਾਤਮਾ ਦਾ ਨਾਮ ਲੈਣਾ, ਇਹ ਸਾਰੀਆਂ ਚੀਜ਼ਾਂ ਨਾਮ ਦੇ ਅਧੀਨ ਨੇ। ਗੁਰੂ ਬਾਬਾ ਸਾਡੇ 'ਤੇ ਕਿਰਪਾ ਕਰੇ, ਅਸੀਂ ਨਾਮ 'ਤੇ ਵਿਸ਼ਵਾਸ ਕਰੀਏ, ਕਿਉਂਕਿ ਅਗਰ ਆਪਾਂ ਪੜ੍ਹਦੇ ਨਾਮ ਤੋਂ ਨਿਕਸ਼ ਅਵਰ ਨਾ ਹੋਏ, ਅਤੇ ਨਾਮ ਇਹ ਨਹੀਂ ਪਿੜਣੇ ਖੜੇ 'ਤੇ ਮਿਲਦਾ, ਨਾਮ ਉਹ ਜਿਹੜਾ ਗੁਰੂ ਕੇ ਪੰਜ ਪਿਆਰੇ ਸਮਾਨ ਸਾਨੂੰ ਵਾਹਿਗੁਰੂ ਮੰਤਰ ਦਿੰਦੇ ਨੇ ਉਹ ਸਾਡਾ ਨਾਮ ਹੈ। ਗੁਰੂ ਪਾਤਸ਼ਾਹ ਸਾਡੇ 'ਤੇ ਕਿਰਪਾ ਕਰੇ, ਗੁਰੂ ਅਤੇ ਗੁਰੂ ਦੀ ਸੰਗਤ ਦਾ ਦਰਬਾਰ ਖੁੱਲ੍ਹਣਾ ਆਪਾਂ ਦੀ ਮੌਤ। ਨਰਕ ਹੋ ਛੁੱਟੇ ਜੀ ਜੰਤ, ਕੱਟੀ ਕਰੋ ਸਿਰਕ ਜਮ ਫਾਂਸੀ, ਮੁਕਤ ਜੁਗਤ ਨਾਵੇ ਕੀ ਦਾਸੀ, ਮੁਕਤ ਜੁਗਤ ਨਾਵੇ ਕੀ ਦਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।